ਕਿ ਜਿਵੇਂ ਇਹ ਪਹਾੜੀ ਇਲਾਕੇ ਦੇ ਵਿੱਚ ਪਹਾੜ ਹਨ ਪਏ, ਤਾਂ ਸਾਡਾ ਇਹ ਜਿਹੜਾ ਇਸ ਇਲਾਕੇ ਦੇ ਵਿੱਚ ਜਿਹੜਾ ਨਾ ਸਾਰੇ ਰੇਤ ਦੇ ਟਿੱਬੇ ਹਨ ਪਏ। ਅਸਲਾਮ ਵਾਲੇਕੁਮ, ਉਮੀਦ ਕਰਨ ਦਾ ਸੋ ਸਾਰੇ ਖੈਰ ਖੈਰੀਅਤ ਨਾਲ ਹੋ। ਸੋ ਮੈਂ ਅਸਮਤੁੱਲਾ, ਸੋ ਮੇਰਾ ਯੂਟਿਊਬ ਚੈਨਲ ਵੇਖਦੇ ਪਏ ਹੋ ਨਵਾਬ ਓਫੀਸ਼ਲ। ਤੁਹਾਨੂੰ ਮੇਰੇ ਇਰਦ ਗਿਰਦ ਸਾਰਾ ਜਿਹੜਾ ਨਾ ਬੈਰੂਨ ਸਹਿਰਾਈ ਇਲਾਕਾ ਜਿਹੜਾ ਨਾ ਵੇਖਣ ਨੂੰ ਆਉਂਦਾ ਪਿਓ ਸੀ ਹਰ ਪਾਸੇ। ਇਸ ਇਲਾਕੇ ਨੂੰ ਵੇਖਣ ਦੇ ਬਾਅਦ ਇੱਕ ਸਾਰੇ ਜ਼ਿਹਨ ਦੇ ਵਿੱਚ ਸਵਾਲ ਆਉਂਦਾ ਹੈ ਕਿ ਇਸ ਸਹਿਰਾਈ ਇਲਾਕੇ ਦੇ ਵਿੱਚ ਰਹਿਣ ਵਾਲੇ ਲੋਕ ਆਪਣੀ ਜ਼ਿੰਦਗੀ ਦਾ ਗੁਜ਼ਰ ਬਸਰ ਜਿਹੜਾ ਨਾ ਕਿਵੇਂ ਕਰਦੇ ਨੇ। ਤਾਂ ਉਹ ਜਿਹੜਾ ਨਾ ਮੈਂ ਦੱਸਿਆ ਨਾ, ਇਹ ਵੇਖੋ ਸਾਰੇ ਰੇਤ ਦੇ ਟਿੱਬੇ, ਸਹਿਰਾਈ ਮੈਦਾਨੀ ਇਲਾਕਾ ਹੈ ਪਿਆ। ਸਭ ਤੋਂ ਜ਼ਿਆਦਾ ਮਸਲਾ ਜਿਹੜਾ ਨਾ ਇੱਥੇ ਪਾਣੀ ਦਾ ਹੈ ਪਿਆ। ਪਾਣੀ ਮਿਲ ਵੈਂਦਾ ਹੈ ਥੱਲੇ ਜ਼ਮੀਨ ਦੇ ਵਿੱਚ। ਇੱਥੇ ਵੇਖੋ ਨਾ ਕੋਈ ਟਿਊਬਵੈੱਲ ਦਾ ਸਿਸਟਮ ਕਰਨ ਇਤਨਾ ਆਸਾਨ ਨਹੀਂ ਹੁੰਦਾ, ਬਹੁਤ ਹੀ ਮੁਸ਼ਕਲ ਨਾਲ ਜਿਹੜਾ ਨਾ ਲੱਗਦਾ ਹੈ, ਕਿਉਂਕਿ ਸਾਰੇ ਜਿਹੜਾ ਨਾ ਰੇਤ ਦੇ ਉੱਤੇ ਵੱਡੇ ਵੱਡੇ ਜਿਹੜਾ ਨਾ ਟਿੱਬੇ ਹਨ। ਇਹ ਵੇਖ ਲਓ ਕਿ ਜਿਵੇਂ ਇਹ ਪਹਾੜੀ ਇਲਾਕੇ ਦੇ ਵਿੱਚ ਪਹਾੜ ਹਨ ਪਏ, ਤਾਂ ਸਾਡਾ ਇਹ ਜਿਹੜਾ ਇਸ ਇਲਾਕੇ ਦੇ ਵਿੱਚ ਜਿਹੜਾ ਨਾ ਸਾਰੇ ਰੇਤ ਦੇ ਟਿੱਬੇ ਹਨ ਪਏ। ਮੇਰੀ ਵੀਡੀਓ ਬਣਾਉਣ ਦਾ ਮਕਸਦ ਲੋਕਾਂ ਨੂੰ ਦੱਸਣਾ ਹੈ ਕਿ ਜਿਹੜੇ ਇਸ ਇਲਾਕੇ ਤੋਂ ਨਾ ਵਾਕਿਫ ਹਨ ਪਏ। ਤਾਂ ਖੈਰ, ਇੱਥੋਂ ਦੇ ਜਿਹੜੇ ਰਹਿਣ ਵਾਲੇ ਲੋਕ ਹਨ ਇਹਨਾਂ ਟਿੱਬਿਆਂ ਦੇ ਉੱਤੇ ਜਿਹੜਾ ਨਾ ਇਸ ਰੇਤ ਦੇ ਉੱਤੇ ਸਾਲ ਦੇ ਵਿੱਚ ਇੱਕ ਦਫ਼ਾ ਫਸਲ ਜਿਹੜਾ ਨਾ ਉਹ ਕਾਸ਼ਤ ਕਰਦੇ। ਉਸ ਫਸਲ ਦਾ ਨਾਂ ਹੈ ਪਿਆ ਚਨੇ, ਜਿਹੜੇ ਜ਼ਿਆਦਾਤਰ ਅਸਾਂ ਜਿਹੜਾ ਨਾ ਨਾਸ਼ਤੇ ਦੇ ਵਿੱਚ ਜਾਂ ਦਾਲ ਦੇ ਵਿੱਚ ਇਸਤੇਮਾਲ, ਦਾਲ ਜਿਹੜੀ ਬਣਾ ਕੇ ਜਿਹੜਾ ਨਾ ਇਸਤੇਮਾਲ ਹੁੰਦੀ ਪਈ ਚਨੇ, ਉਹ ਜਿਹੜਾ ਨਾ ਚਨੇ ਇੱਥੇ ਇਸ ਥਲ ਦੇ ਵਿੱਚ ਇਸ ਰੇਤ ਦੇ ਉੱਤੇ ਕਾਸ਼ਤ ਹੁੰਦੇ। ਉਹ ਸਾਲ ਦੇ ਵਿੱਚ ਇੱਕ ਦਫ਼ਾ ਜਿਹੜਾ ਨਾ ਕਾਸ਼ਤ ਹੁੰਦੇ ਨੇ। ਔਰ ਉਸ ਦਾ ਜਿਹੜਾ ਨਾ ਉਸ ਵਾਸਤੇ ਪਾਣੀ ਦੀ ਜ਼ਰੂਰਤ ਹੈ, ਤਾਂ ਉਹ ਪਾਣੀ ਜਿਹੜਾ ਉਹਨੂੰ ਲੱਗਦਾ ਕੁਦਰਤੀ ਪਾਣੀ ਲੱਗਦਾ ਹੈ, ਅੱਲਾਹ ਤਾਲਾ ਦੀ ਰਹਿਮਤ ਜਿਹੜੀ ਨਾ ਬਾਰਿਸ਼ ਅੰਸੀ, ਤਾਂ ਉਸ ਦੇ ਨਾਲ ਜਿਹੜਾ ਨਾ ਉਹਨਾਂ ਦੀ ਫਸਲ ਜਿਹੜਾ ਨਾ ਤਿਆਰ ਹੋ ਸੀ। ਤਾਂ ਸਾਲ ਦੇ ਵਿੱਚ ਇੱਕ ਦਫ਼ਾ ਆਉਂਦੀ ਹੈ, ਅੱਗੇ ਪਿੱਛੇ ਇਹ ਵਾਲਾ ਰਕਬਾ ਸਾਰਾ ਜਿਹੜਾ ਨਾ ਵੇਖ ਸੋ ਹੁਣ ਵੀ ਜਿਹੜਾ ਨਾ ਖਾਲੀ ਪਈ ਹੈ। ਸਾਲ ਦੇ ਵਿੱਚ ਜਿਹੜਾ ਨਾ ਇੱਕ ਦਫ਼ਾ ਕਾਸ਼ਤ ਕਰਦੇ ਨੇ, ਅਤੇ ਬਾਕੀ ਜਿਹੜੇ ਮਤਲਬ ਕਿ ਹਮਵਾਰ ਰਕਬੇ ਹਨ ਪਏ, ਸਿੱਧੇ ਹਨ ਪਏ ਹਮਵਾਰ ਆਖ ਲਓ, ਜਿੱਥੇ ਰੇਤ ਟਿੱਬੇ ਕੰਮ ਹਨ, ਤਾਂ ਉੱਥੇ ਉਹਨਾਂ ਟਿਊਬਵੈੱਲ ਦਾ ਸਿਸਟਮ ਕੀਤਾ ਹੋਇਆ। ਸਾਹਮਣੇ ਵੀ ਤੁਹਾਨੂੰ ਇਹ ਚੀਜ਼ਾਂ ਨਜ਼ਰ ਆਉਂਦਾ ਪਿਓ ਸੀ, ਸਬਜ਼ਾ ਵੀ ਹੈ ਹਲਕਾ ਹਲਕਾ। ਤਾਂ ਇੱਥੇ ਟਿਊਬਵੈੱਲ ਵਾਲਾ ਜਿਹੜਾ ਨਾ ਸਿਸਟਮ ਕੀਤਾ ਹੋਇਆ, ਉਹ ਵੀ ਜਿਹੜਾ ਨਾ ਕਾਫੀ ਮਹਿੰਗਾ ਹੁੰਦਾ ਹੈ, ਕਿਉਂਕਿ ਡੀਜ਼ਲ ਵੀ ਮਹਿੰਗਾ ਹੈ, ਔਰ ਉਸ ਦੇ ਵਿੱਚ ਜਿਹੜਾ ਨਾ ਫਸਲਾਂ ਕਾਸ਼ਤ ਕੋਈ ਨਹੀਂ ਕਰਦੇ। ਖੈਰ, ਅੱਜ ਕੱਲ੍ਹ ਸੋਲਰ ਆ ਗਿਆ, ਤਾਂ ਬਸ ਸੋਲਰ ਵਾਲਾ ਸਿਸਟਮ ਵੀ ਥਲ ਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜਾ ਨਾ ਫੈਲ ਚੁੱਕਿਆ ਹੈ। ਇੱਥੋਂ ਥਲ ਦੇ ਇਸ ਇਲਾਕੇ ਦੇ ਰਹਿਣ ਵਾਲੇ ਲੋਕਾਂ ਦੀ ਗੱਲ ਕੀਤੀ ਵਜੇ, ਤਾਂ ਬਹੁਤ ਹੀ ਅੱਛੇ ਲੋਕ ਹਨ, ਸਿੰਪਲ ਸਾਦੇ ਲੋਕ ਹਨ ਪਏ, ਅਤੇ ਬਹੁਤ ਹੀ ਕਮਾਲ ਲੋਕ ਹਨ ਪਏ। ਜ਼ਰਾਏ ਆਮਦਨ ਜਿਹੜਾ ਹੈ ਪਿਆ ਜ਼ਿਆਦਾਤਰ ਲੋਕਾਂ ਦਾ ਇਹਨਾਂ ਦੀ ਫਸਲ ਜਿਹੜੀ ਕਾਸ਼ਤ ਕਰਦੇ ਨੇ ਚਨੇ, ਔਰ ਛੋਟੀ ਮੋਟੀ ਜਿਹੜੇ ਨਾ ਦੂਈ ਗੰਦਮ ਜਿਹੜਾ ਨਾ ਕਾਸ਼ਤ ਕਰਦੇ ਨੇ ਟਿਊਬਵੈੱਲ ਜ਼ਰੀਏ, ਉਹ ਵਾਲੀ ਜਿਹੜਾ ਇਹਨਾਂ ਦਾ ਜ਼ਰਾਏ ਆਮਦਨ ਹੈ ਪਈ। ਔਰ ਦੂਏ ਜਿਵੇਂ ਦਿਹਾਤ ਦੇ ਵਿੱਚ ਜਿਵੇਂ ਨਾਰਮਲ ਰੂਟੀਨ ਹੁੰਦੀ ਹੈ, ਜਾਨਵਰ ਵਗੈਰਾ ਉਹ ਵੀ ਪਾਲ ਕੇ ਉਹ ਵੀ ਇਹਨਾਂ ਦਾ ਜਿਹੜਾ ਨਾ ਜ਼ਰਾਏ ਆਮਦਨ ਹੈ ਪਿਆ। ਤਾਂ ਇਸ ਮੇਰੀ ਛੋਟੀ ਜਿਹੀ ਵੀਡੀਓ ਦੇ ਵਿੱਚ ਤੁਹਾਨੂੰ ਇਸ ਥਲ ਦੀ ਜਿਹੜਾ ਨਾ ਛੋਟੀ ਜਿਹੀ ਇਨਫਾਰਮੇਸ਼ਨ ਵੇਖਣ ਨੂੰ ਸੁਣਨ ਨੂੰ ਜਿਹੜਾ ਨਾ ਮਿਲੀ ਹੋ ਸੀ। ਤਾਂ ਉਮੀਦ ਕਰਿਆ ਨਾ ਦੋਸਤਾਂ ਨੂੰ ਵੀਡੀਓ ਜਿਹੜਾ ਨਾ ਇਹ ਮੇਰੀ ਛੋਟੀ ਜਿਹੀ ਜਿਹੜੀ ਵੀਡੀਓ ਪਸੰਦ ਆਈ ਹੋ ਸੀ। ਅਗਰ ਵੀਡੀਓ ਪਸੰਦ ਆਈ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰੋ। ਤਾਂ ਬਹੁਤ ਸਾਰਾ ਰੱਖੋ ਆਪਣਾ ਖਿਆਲ।